पंजाब में क्या हुआ, पंजाब में क्या हो रहा है। लो भाई रेस्टोरेंट दे विच आ गए आपां दोबारा, इवनिंग स्नैक्स जिहड़ा स्टार्ट हो चुका ते आ रहे नज़ारा ना होए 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 भाई, इस नज़ारे दा ना कोई मुल नहीं भाई। क्या कहते हो इस नज़ारे को? इस नज़ारे को तो यही कहते कि ना कि तेरे चेहरे से नज़र नहीं हटती, नज़ारे हम क्या देखें। तो ये एकदम गलत बात है, क्योंकि जो नज़ारे भी बहुत खूब होते हैं, अगर वो नज़ारे वैसे हो, वैसी जगह अगर सही जगह जाए तो नज़ारे भी वैसे खूबसूरत हो ही जाते हैं। कतलेआम नज़ारे क्या जा सकते, मतलब यार ये क्या बैठ गया, थोड़ी देर में चाय पी गया ना और आ सामने समुंदर यार भाई कुछ भी क्या, मेरे अंदर वो जड़ी खुशी होती है ना निकल निकल के बाहर आ रही है, और मेरे दिल कर रहा है कि मैं भंगड़ा पा दूँ। मुंबई में ना काफ़ी सारी महंगी महंगी रेस्टोरेंट्स हैं जो सी वी देती है, वहाँ पे आपका बिल हो जाता है 5,000-6,000 रुपये, ठीक है। आपको कौडिल्या में अनलिमिटेड खाना और पूरा आप बहुत ट्रिप कर सकते हैं, मतलब बहुत कुछ कर सकते हो। हेड भाई यार सबीर भाई तो उन्होंने सानू बड़ा वधिया जिहा पैकेज बना के दिता, तो हो सकता भी वो पैकेज थोड़ू भी इदा का घेंट जहाँ बना के दे, ठीक है। सो मतलब साड़ी यार वधिया यारी दोस्ती हो गई, तो मैं चलो कोई नहीं यार आप बाई बारे जरूर दसना तुम्हें, है ना। लैके आया पाओ भाजी चाह ते नाल थोड़ी जी कुकीज, वैज नॉन वैज, तो जिहड़ा एक संतरी वाला साइन हुंदा, उस सारे तरीके के फूड तुहानू मिलणे। संतरी वाला साइन कदे नहीं हुंदा जिहदे च आंडा हुंदा, कुछ लोग वैजीटेरियन आ जिहड़े आंडा खांदे, कुछ लोग वैजीटेरियन इदां दे वी उह आंडा नहीं खांदे। सो वीगन फूड, जैन मील, कई तरह के जिहड़े फूड इत्थे अवेलेबल हैगे। सारा इदां टेबल लग्या होया, कुर्सियां लगियां हुई हैं, तो इधर देखो, हाँ इधर देखो थले, ऐ लगता इधरले पास कि बिल्कुल मतलब थले ही आ, पर बड़ी तेज चल रही है यार। प्रदीप भाई कहते जो पहला आए थे उदा इतनी तेज़ नहीं थी, तब इतनी तेज़ नहीं थी ना, आप कह रहे थे ना इतनी तेज़ नहीं थी पहले, ये स्पीड इसकी लक्षद्वीप जाना है, यहाँ से लक्षद्वीप तो होगा 1,000 होगा, गोवा से 1,000 होगा। एक्चुअली ये क्या है, समुद्र में किलोमीटर का सीन ही नहीं होता है, नॉटिकल माइल्स करके कुछ होता है। अच्छा, वो लोग भी सही से बता नहीं पाते, पर हम तो किलोमीटर के हिसाब से वो करेंगे, हमें तो किलोमीटर के हिसाब से ही पता है, एक बार माइल भी हम समझ जाते हैं। हाँ, ये नॉटिकल माइल्स क्या रहता है वो हमें। हाँ, इधर नजारे ही नजारे। शाम का स्नैक्स लैके रूम च आया एक बार, मैं थोड़ा फोन वगैरह चार्ज कर लिया, पर एक चीज मैं तुम्हें दसदा ये जे चार्जर लगे हुए ना, ये इंटरनेशनल है सारे, तुम आपका अडाप्टर लैके आए जो हों यूनिवर्सल अडाप्टर हों ये लग के जो इंडियन तरीके चार्ज कर सको। सो प्रॉब्लम उधर प्रतीक भाई देखो मत्था मारते हुए, दूजा चार्जर लाने से वो साढ़े को एक ही है, सो जरूर आपका नाल लैके आए ये अमेरिका वाला है, क्योंकि अमेरिका की ही इंप्रैस कौडिल्या इंप्रैस है यहाँ नाम, जो वाईफाई आ रहा है इतने इंप्रैस के नाम तो, पर वही है पेड़ा नैटवर्क हूँ उठ चुके, तकरीबन 1.5 घंटा हो गया चलती हूँ, 1.5 घंटे बाद नैटवर्क जुड़े उठ चुके, क्योंकि हम गोवा तो काफ़ी इधर अगे आ गई होनी है मेनलैंड तो, मतलब बिल्कुल समुद्र के विचाले इस टाइम, तो वो करके नैटवर्क इतने बिल्कुल नहीं आ रहा। इधर हेयर ड्रायर भी दिता हुआ बल्ले, बड़ा सोहना है ना, चलो पाओ फिर बैग च। शाम हो चुकी है, पिछे ढल रहा नज़ारा जरा ना बहुत शानदार लग रहा, हूँ तो बिल्कुल विचाले हैं इस टाइम, तो मतलब गोवा तो बहुत दूर आ चुके, चारे पास सिर्फ पानी ही पानी है। पिछे ये तुसी देखिया ये पूल सीगा, ते पूल दे नाल इधर बीयर बार बनया होया, बीयर पूल उहदा नाम, पूल बीयर जो भी है, सो उहदे सामने चल रहा हाँ पूल बार, सो उहदे पिछे चल रहा डीजे, इन्नियां मच्छियां मारदियां होणगियां ने ना इधर, चल मगरमच्छ भी चल मार पाउण, मच्छियां तां गल ही छड्ड दिओ तुसी।
ਤੇ ਤੁਸੀਂ ਦੇਖਿਆ ਤੇ ਇਸ ਤੋਂ ਬਾਅਦ ਹੁਣ ਚਾਹ ਚੁ ਪੀਵਾਂਗੇ ਤੇ ਇਸ ਤੋਂ ਬਾਅਦ ਫਿਰ ਡਿਨਰ ਚੱਲੂਗਾ ਤੇ ਹੋਰ ਜ਼ਿਆਦਾ ਨਜ਼ਾਰੇ ਆਉਣ ਵਾਲੇ ਕਿਉਂਕਿ ਉਹਦੇ ਵਿੱਚ ਨਾਈਟ ਦਾ ਸੀਨ ਦਿਖਾਉਂਗਾ ਇਹਦੇ ਵਿੱਚ ਕਸੀਨੋ ਵਗੈਰਾ ਦਿਖਾਵਾਂਗੇ ਤੇ ਹੋਰ ਜਿਹੜਾ ਮਤਲਬ ਚੱਲ ਰਿਹਾ ਆ ਗਏ ਸੀਗੇ ਰੂਮ ਦੇ ਵਿੱਚ ਮੈਂ ਕਿਹਾ ਚਲੋ ਹੁਣ ਥੋੜ੍ਹਾ ਜਿਹਾ ਚੇਂਜ ਕਰਦੇ ਹਾਂ ਤੇ ਪਰ ਯਾਰ ਮੈਂ ਨਾ ਕੁਝ ਸ਼ਾਰਟ ਤੇ ਲੋਅਰ ਲਿਆਉਣੀ ਭੁੱਲ ਗਿਆ ਤੇ ਮੈਨੂੰ ਨਾਲ ਜਿਹੜੀ ਨਾ ਜੀਨ ਹੀ ਪਾਉਣੀ ਪੈ ਗਈ ਕਿ ਰਾਤ ਨੂੰ ਓਸ਼ਨ ਦਾ ਵਿਊ ਉਹ ਥੋੜ੍ਹਾ ਜਿਹਾ ਅਲੱਗ ਹੀ ਹੋਊਗਾ ਮਤਲਬ ਦੇਖਣਾ ਤਾਂ ਸ਼ਾਇਦ ਕੁਝ ਨਹੀਂ ਦੂਰ ਦੂਰ ਤੱਕ ਜੇ ਚੰਦ ਹੋਇਆ ਤਾਂ ਉਹਦੀ ਚੰਦ ਦੀ ਜਿਹੜੀ ਰੋਸ਼ਨੀ ਆ ਉਹ ਵੀ ਦੇਖਾਂਗੇ ਕਿੱਦਾਂ ਦੀ ਆ ਮੈਨੂੰ ਲੱਗਦਾ ਵੀ ਥੋੜ੍ਹਾ ਬਹੁਤ ਚੰਦ ਜਿਹੜਾ ਹੋਣਾ ਚਾਹੀਦਾ ਚਾਹੇ ਅੱਧਾ ਹੀ ਹੋਵੇ ਖੈਰ ਚੱਲਦੇ ਹਾਂ ਬਾਹਰ ਨੂੰ ਰੂਮ ਦੇ ਟੈਂਪਰੇਚਰ ਵਾਸਤੇ ਇਹਨੂੰ ਘੱਟ ਵੱਧ ਵੀ ਕਰ ਸਕਦੇ ਹਾਂ ਇਹਨਾਂ ਨੇ ਆ ਟੈਲੀਫੋਨ ਵੀ ਦਿੱਤਾ ਹੋਇਆ ਚੱਲਦਾ ਨਹੀਂ ਪਰ ਯਾਰ ਆਉਂਦੀ ਹੈ ਇਹਦੇ ਵਿੱਚ ਨਾ ਆਵਾਜ਼ ਤਾਂ ਆਉਂਦੀ ਹੈ ਜਾਂ ਤਾਂ ਕਿਸੇ ਰੂਮ ਨੂੰ ਮਿਲਾ ਸਕਦੇ ਹੋ ਚਲੋ ਆ ਕੇ ਕਿਸੇ ਨੂੰ ਮਿਲਾਵਾਂਗੇ ਤੰਗ ਕਰਾਂਗੇ ਚਲੋ ਜੀ ਚਲੋ ਮਤਲਬ ਉੱਧਰੋਂ ਐਂ ਲਾ ਰਿਹਾ ਪਤਾ ਨਹੀਂ ਯਾਰ ਕਿੰਨਾ ਹੀ ਲੰਬਾ ਇੱਧਰੋਂ ਤਾਂ ਚੱਲ ਘੱਟ ਹੈ ਇਹ ਵਿਚਾਲੇ ਰੂਮ ਆ ਇੱਧਰਲੇ ਉੱਧਰਲੇ ਪਾਸੇ ਵੀ ਰੂਮ ਆ ਜਿਹੜਾ ਓਸ਼ਨ ਵਿਊ ਆ ਇੱਧਰ ਵੀ ਰੂਮ ਆ ਮਤਲਬ ਚਾਰ ਰੂਮ ਆ ਮੇਰੇ ਹਿਸਾਬ ਨਾਲ ਇੱਕ ਲਾਈਨ ਦੇ ਵਿੱਚ ਹਨਾ ਚਲੋ ਚੜ੍ਹ ਕੇ ਵੀ ਜਾ ਸਕਦੇ ਇੱਕ ਫਲੋਰ ਹੀ ਉੱਪਰ ਜਾਣਾ ਇਹ ਬਈ ਉਹ ਫਲੋਰ ਆ ਤੋਂ ਐਂਟਰੀ ਕੀਤੀ ਸੀ ਆਪਾਂ ਪੰਜਵਾਂ ਫਲੋਰ ਆ ਮਤਲਬ ਇਹ ਕੁਛ ਇੱਦਾਂ ਦਾ ਯਾਰ ਬੜਾ ਮਤਲਬ ਪਿਆਰਾ ਇੱਥੇ ਫੋਟੋਸ ਫੋਟੋਸ ਬਹੁਤ ਘੈਂਟ ਆਉਣਗੀਆਂ ਓਏ ਹੋਏ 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 ਕਿੰਨਾ ਮਸਤ ਲੱਗ ਰਿਹਾ ਨਾ ਯਾਰ ਬਹੁਤ ਅੱਛਾ ਹਾਂ ਮਤਲਬ ਇਹ ਰਿਸੈਪਸ਼ਨ ਏਰੀਆ ਇੱਕ ਤਰ੍ਹਾਂ ਸੀ ਇਹ ਆ ਚਾਰਜਸ $6 ਪਲੱਸ 18% ਟੈਕਸ ਆ ਇਹਦੇ 'ਤੇ 2 ਘੰਟੇ ਦੇ 6 ਘੰਟੇ 12 ਘੰਟੇ 24 ਘੰਟੇ 48 ਘੰਟੇ ਜਿੰਨੇ ਮਰਜ਼ੀ ਪਰ ਹਾਲੇ ਮੈਮ ਕਹਿ ਰਿਹਾ ਕਿ ਵਰਕ ਨਹੀਂ ਕਰ ਰਿਹਾ ਇਹ ਇੱਧਰੋਂ ਆ ਕੇ ਇੱਧਰ ਮਤਲਬ ਬਣਿਆ ਹੋਇਆ ਦਾਰੂ ਦਰੂ ਪੀਣ ਵਾਲਾ ਜਗਾੜਾ ਅਤੇ ਇੱਧਰ ਆ ਗਏ ਹੁਣ ਆਪਾਂ ਇਹ ਬੱਚੇ ਖੇਡ ਰਹੇ ਆ ਪ੍ਰਤੀਕ ਬਾਈ ਕਹਿੰਦੇ ਮੈਂ ਵੀ ਖੇਡਣ ਕਿਆ ਨਾਮ ਆਪਕਾ ਹੈਂ ਕੌਨ ਸੀ ਕਲਾਸ ਮੈਂ ਪੜ੍ਹਤੇ ਹੋ ਕਹਾਂ ਸੇ ਆਏ ਹੋ ਪੂਨੇ ਸੇ ਵੈਰੀ ਗੁੱਡ ਚਲੋ ਹਮ ਨਹੀਂ ਮੈਂ ਆਪ ਮੁੰਬਈ ਸੇ ਹੋ ਹਮ ਨਹੀਂ ਬੱਚੇ ਜੀਤ ਰਹੇ ਹੋ ਹਰਾ ਕੇ ਦਿਖਾਓ ਇਸਕੋ ਇੱਕ ਵਾਰ ਲੈ ਹੋ ਗਿਆ ਨਾ ਹਾਰ ਗਏ ਬਸ ਅੱਛਾ ਨਹੀਂ ਐਸਾ ਨਹੀਂ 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 ਗਲਤ ਹੈ ਆਪਾਂ ਬੱਚਿਆਂ ਨਾਲ ਟੇਬਲ ਟੈਨਿਸ ਵਗੈਰਾ ਖੇਲ ਕੇ ਆ ਗਏ ਹਾਂ ਅੱਛਾ ਲਾਓ ਨਹੀਂ ਇਹ ਕਸੀਨੋ ਸੀਗਾ ਪਿੱਛੇ ਅਸੀਂ $40 ਦੇ ਲਏ ਸੀਗੇ ਕਿੰਨੇ ਵਜੇ 15 ਵਜੇ ਸਾਡੇ ਕੋਲ ਮਤਲਬ $25 ਦਾ ਸਾਡਾ ਨੁਕਸਾਨ ਆ ਪਰ ਰੋਟੀ ਖਾਣ ਜਾ ਰਹੇ ਹਾਂ ਬਸ ਬੰਦ ਹੋ ਜਾਣਾ ਤੇ ਬਸ ਇੱਦਾਂ ਇੰਜੋਇਮੈਂਟ ਲਈ ਹੈ ਯਾਰ ਵੈਸੇ ਹਾਂ ਟਾਈਮ ਪਾਸ ਹਾਂ ਥੋੜ੍ਹਾ ਬਹੁਤ ਮਤਲਬ ਇੱਦਾਂ ਦਾ ਕੋਈ ਉਹ ਨਹੀਂ ਆ ਪਰ ਉਹ ਅੰਦਰ ਵੀਡੀਓ ਲਾਓ ਨਹੀਂ ਸੀਗੀ ਯਾਰ ਸੋਰੀ ਤੁਹਾਨੂੰ ਮੈਂ ਦਿਖਾ ਨਹੀਂ ਸਕਿਆ ਪਰ ਮਤਲਬ ਇੱਦਾਂ ਠੀਕ ਆ ਨਜ਼ਾਰੇ ਦਾ ਸੀਗਾ ਅਬ ਉੱਪਰ ਜਾਣਾ ਨਾ ਹਮਕੋ ਹਾਂ 10ਵੇਂ ਫਲੋਰ ਤੇ ਜਾਣਾ ਮਤਲਬ ਪੂਰਾ ਲਗਜ਼ਰੀ ਆ ਨਜ਼ਾਰੇਦਾਰ ਹੈ ਨਾ ਚਲੋ ਲਿਫਟ ਨੂੰ ਸੱਦੋ ਕਈ ਸਾਲੋਂ ਸੇ ਕਰ ਰਹਾ ਹੂੰ ਸੋ ਲਾਓ ਭਾਈ ਨਰਿੰਦਰ ਮੋਦੀ ਸਾਹਿਬ ਆਏ ਹੋਏ ਸੀ ਮੈਂ ਕਿਹਾ ਚਲੋ ਮਿਲ ਲਈਏ ਆ ਜਾਓ ਇੱਕ ਆਮ ਆਦਮੀ ਦੀ ਜ਼ਿੰਦਗੀ ਸੀ ਸਿਕਿਉਰਿਟੀ ਆਪਕੋ ਨਹੀਂ ਦਿਖੇਗੀ ਮਗਰ ਸਿਕਿਉਰਿਟੀ ਸਿਲੈਂਡਰਸ ਪੇ ਹੈ ਓਕੇ ਆ ਬਸ ਆਪ ਹਮਾਰੇ ਸਾਥ ਇੰਜੋਏ ਕਰੀਏ ਆਪ ਵੀ ਇੰਜੋਏ ਕਰੀਏ ਔਰ ਆਪਕੋ ਕੀ ਕਹਿਣਾ ਹੈ ਪੰਜ ਇੰਡੀਆ ਕਿੰਨਾ ਅੱਗੇ ਜਾਏਗਾ ਇੱਕ ਆਮ ਆਦਮੀ ਦੀ ਜ਼ਿੰਦਗੀ ਜੀਣਾ ਚਾਹੀਏ ਬਿਲਕੁਲ ਜਨਤਾ ਕੀ ਸੇਵਾ ਕਈ ਸਾਲੋਂ ਸੇ ਕਰ ਰਹਾ ਹੂੰ ਸੋਚਾ ਆਪਕੋ ਕੀ ਕਹਿਣਾ ਹੈ ਪੰਜਾਬ ਮੇਂ ਕੀ ਹੁਆ पंजाब में क्या हो रहा है पंजाब में हर जगह होना है पंजाब में हुआ है आप आया है बाद में फिर हम आएंगे और आप भी आएंगे भाई आप नरेंद्र मोदी नाल ट्रैवल कर रहे हैं लक्षद्वीप अभी आप बॉम्बे से आया भाई नहीं आप तो अहमदाबाद से हो नहीं मुंबई मुंबई चलो ओके ऑल द बेस्ट ओके सो भाई अंकल बिल्कुल नरेंद्र मोदी वर्गे सीगे ते ਮੈਂ ਇਹਦਾ ਛੱਡ ਕੇ ਮੈਂ ਕਿਹਾ ਮੋਦੀ ਨੂੰ ਮਿਲਣਾ ਜ਼ਰੂਰ ਕਰਦਾ ਉਧਰ ਪ੍ਰਤੀਕ ਭਾਈ ਨੇ ਪੁੱਛ ਲਿਆ ਪੰਜਾਬ ਨੇ ਕਿਆ ਮਾਹੌਲ ਹੈ ਖੈਰ ਫਨ ਲਈ ਸੀਗਾ ਅੰਕਲ ਵਧੀਆ ਫਨ ਕਰ ਰਹੇ ਸੀਗੇ ਖੈਰ ਬਾਰੇ ਸੀਗੇ ਤੇ ਮੋਦੀ ਸਾਹਿਬ ਨਹੀਂ ਆ ਗਏ ਅੰਕਲ ਨੇ ਬਿਲਕੁਲ ਲੁੱਕ ਬਣਾਈ ਹੋਈ ਆ ਬਈ ਮੋਦੀ ਵਾਲੀ ਹਨਾ ਪਹਿਲਾਂ ਸਾਨੂੰ ਦਿਖਿਆ ਸੀ ਮੈਂ ਕਿਹਾ ਯਾਰ ਉਹ ਮੋਦੀ ਮਤਲਬ ਬਿਲਕੁਲ ਹੀ ਲੱਗਦਾ ਇੱਦਾਂ ਦੇਖੋ ਇੱਕ ਕਿਸੇ ਐਂਗਲ ਤੋਂ ਲੱਗਦੇ ਇੱਕ ਇੱਕ ਸਾਈਡ ਤੋਂ ਪੂਰੇ ਮੋਦੀ ਲੱਗਦੇ ਆ ਸਾਹਮਣੇ ਦੇਖਣ ਤੋਂ ਥੋੜੇ ਜਿਹੇ ਘੱਟ ਲੱਗਦੇ ਆ ਇੱਧਰਲੇ ਪਾਸੇ ਦੇਖਣ ਤੋਂ ਜਮਾਂ ਹੀ ਘੱਟ ਲੱਗਦੇ ਆ ਬਾਕੀ ਉਹ ਮਤਲਬ ਅੰਕਲ ਨੇ ਵੈਸੇ ਬੜੀ ਮਿਹਨਤ ਕੀਤੀ ਯਾਰ ਚਲੋ ਆਪਾਂ ਮਿਹਨਤ ਨੂੰ ਦਾਦ ਦਿੰਦੇ ਹਾਂ ਕਿ ਉਹਨੂੰ ਲੁੱਕ ਵਗੈਰਾ ਵਧੀਆ ਰੱਖੀ ਹੋਈ ਆ ਖੈਰ ਬਾਕੀ ਫਨ ਸੀਗਾ ਇਹਦਾ ਕੋਈ ਇਹਦਾ ਸੀਰੀਅਸ ਲੈਣ ਵਾਲੀ ਗੱਲ ਨਹੀਂ ਹੈਗੀ ਅਤੇ ਮੋਦੀ ਸਾਹਿਬ ਮਤਲਬ ਓਰੀਜਨਲ ਨਹੀਂ ਸੀਗੇ ਡੁਪਲੀਕੇਟ ਮੋਦੀ ਸਾਹਿਬ ਸੀਗੇ ਅਤੇ ਬਾਕੀ ਇੱਧਰ ਹੁਣ ਰੋਟੀ ਲੈ ਕੇ ਆ ਗਏ ਹਾਂ ਅਤੇ ਇੱਧਰ ਸਾਹਮਣੇ ਮਤਲਬ ਸੀਧਾ ਵਿਊ ਆ ਲੇਕਿਨ ਜਿਹੜਾ ਕਿ ਕੁਛ ਵੀ ਨਹੀਂ ਦਿਖ ਰਿਹਾ ਕਿਉਂਕਿ ਹਨੇਰਾ ਹੀ ਹਨੇਰਾ ਬਾਹਰ ਚੱਲ ਕੇ ਜ਼ਰੂਰ ਦੇਖ ਸਕਦਾ ਪਰ ਪਹਿਲਾਂ ਖਾ ਲਈਏ ਯਾਰ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ ਅੱਛਾ ਜੀ ਰੈਡ ਵੈਲਵਟ ਆ ਪੋਂਗਲ ਆ ਪੋਂਗਲ ਮਤਲਬ ਮੈਂ ਪਹਿਲਾਂ ਕਦੇ ਖਾਧਾ ਨਹੀਂ ਮਿੱਠੇ ਵਾਲਾ ਅਜੇ ਵੀ ਮਸਤ ਮਤਲਬ ਦੇਖਣ ਨੂੰ ਬੜਾ ਘੈਂਟ ਲੱਗ ਰਿਹਾ ਹੈ ਕਿਆ ਇਹ ਪਾਈਨਐਪਲ ਸੂਜੀ ਮਿਕਸ ਇਹ ਪਾਈਨਐਪਲ ਹੈ
ਪਾਈਨਐਪਲ ਆ ਸੂਜੀ ਵਿੱਚ ਭਾਈ ਰੋਟੀ ਖਾ ਕੇ ਆ ਗਏ ਆ ਬਾਹਰ ਤੇ ਆ ਕੁਛ ਨਜ਼ਾਰਾ ਇੱਥੇ ਸਵਿਮਿੰਗ ਪੂਲ ਦਾ ਤੇ ਆ ਪਿੱਛੇ ਉਹ ਪਿੱਛੇ ਦੇ ਵੱਡੀ ਵੱਡੀ ਸਕਰੀਨ ਤੇ ਚੱਲ ਰਿਹਾ ਮੈਚ ਭਾਈ ਨਜ਼ਾਰਿਆ ਮੈਂ ਕਹਿੰਦਾ ਉੱਪਰ ਚਲਦੇ ਥੋੜਾ ਹੈ ਨਾ ਇੱਕ ਵਾਰ ਲਾਈਵ ਚੱਲ ਰਿਹਾ ਭਾਈ ਲਾਈਵ ਚੱਲ ਰਿਹਾ ਮਤਲਬ ਸਮੁੰਦਰ ਦੇ ਬਿਲਕੁਲ ਵਿਚਾਲੇ ਵੀ ਪਰ ਯਾਰ ਨਾ ਜਿਹੜੀਆਂ ਡੀਟੀਐਚ ਵਗੈਰਾ ਹੁੰਦੀਆਂ ਤਾਂ ਸੈਟੇਲਾਈਟ ਤੋਂ ਬਿਲਕੁਲ ਸਿੱਧਾ ਕਨੈਕਸ਼ਨ ਫੜ ਜਾਈਏ ਕੋਈ ਚੱਕਰ ਨਹੀਂ ਆ ਵਾਈਫਾਈ ਹੈਗਾ ਪਰ ਇਸ ਟਾਈਮ ਕਹਿੰਦੇ ਵਾਈਫਾਈ ਦਾ ਨੈਟਵਰਕ ਉੱਡਿਆ ਹੋਇਆ ਮਤਲਬ ਨਹੀਂ ਚੱਲ ਰਿਹਾ ਉਹ ਤੁਹਾਨੂੰ ਰੇਟਸ ਵਗੈਰਾ ਦਿਖਾਏ ਸੀਗੇ ਬੋਲ ਯਾਰ ਕਿੰਨਾ ਵਧੀਆ ਲੱਗ ਰਿਹਾ ਪਰ ਇਸ ਟਾਈਮ ਆ ਬੰਦ ਕਰਤਾ ਨਾ ਉੱਪਰ ਨੈਟ ਪਾਤਾ ਤੇ ਰਾਤ ਨੂੰ ਬੰਦ ਆ ਇੱਧਰ ਲੋਕ ਇੱਦਾਂ ਬੈਠੇ ਹੋਏ ਆਪਣਾ ਤੁਸੀਂ ਕਾਫੀ ਟੀ ਲਿਆ ਕੇ ਕੁਛ ਵੀ ਇੰਜੋਏ ਕਰ ਸਕਦੇ ਹੋ ਜ਼ਿਆਦਾਤਰ ਵੈਸੇ ਬੀਅਰ ਵਾਲੇ ਇੰਜੋਏ ਕਰ ਰਹੇ ਇੱਥੇ ਬੈਠ ਕੇ ਕਿਉਂਕਿ ਸਾਹਮਣੇ ਪੂਲ ਬਾਹਰ ਹੈ ਓਏ ਮੈਚ ਯਾਰ ਆ ਸਹੀ ਚੀਜ਼ ਹੈ ਨਾ ਆਓ ਬਾਈ ਉੱਤੇ ਆ ਗਏ ਹਾਂ ਅਤੇ ਉੱਤੋਂ ਇੱਥੋਂ ਮੈਚ ਦਾ ਵਿਊ ਜਿਹੜਾ ਬੜਾ ਪਿਆਰਾ ਦੇਖਦਾ ਦੇਖਦੇ ਹਾਂ ਯਾਰ ਅੱਜ ਚੰਦ ਹੈ ਨਹੀਂ ਇੰਨਾ ਜ਼ਿਆਦਾ ਤਾਂ ਕਰਕੇ ਨਾ ਥੋੜ੍ਹਾ ਵਿਊ ਇੰਨਾ ਵਧੀਆ ਨਹੀਂ ਦੇਖ ਰਿਹਾ ਓਸ਼ਨ ਦਾ ਨਹੀਂ ਤਾਂ ਨਜ਼ਾਰਾ ਬਹੁਤ ਆਉਣਾ ਸੀ ਮੈਚ ਜਿਹੜਾ ਨਾ ਅੱਜ ਦਾ ਬੜਾ ਇੰਟਰਸਟਿੰਗ ਜਿਹਾ ਹੋ ਗਿਆ ਸੀਗਾ ਹੈ ਨਾ ਔਰ ਮਜ਼ਾ ਆਇਆ ਦੇਖ ਕੇ ਨਾ ਬਿਲਕੁਲ ਲਾਸਟ ਤੇ ਫਾਈਨਲੀ ਨਾ ਛੱਕਾ ਮਾਰਿਆ ਹੋਈ ਉਹਨੇ ਇੰਟਰਨੈਸ਼ਨਲ ਨੂੰ ਨਜ਼ਾਰਾ ਆ ਗਿਆ ਖੈਰ ਬੜਾ ਵਧੀਆ ਸੀਗਾ ਤੇ ਹੁਣ ਆਪਣਾ ਆ ਗਿਆ ਫਲੋਰ ਤੋਂ ਨਾ 6 ਆਇਆ ਨਾ ਲੈ ਸਹੀ ਹੈ 6 ਦਵਾਇਆ ਤਾਂ ਭਾਈ ਅਰੇ 6 ਪੇ ਜਾਣਾ ਅਰੇ ਨਹੀਂ ਆ ਜਾ ਨਾ ਯਾਰ ਅਰੇ ਕੀ ਅਰੇ ਆਓ ਆਓ ਨਹੀਂ ਰੱਖਤੇ ਅਰੇ ਯਾਰ ਕੁਛ ਨਹੀਂ ਰੱਖਤੇ ਗਲਤ ਹੋ ਜਾਂਦਾ ਹੈ ਯਾਰ ਫਿਰ ਕਸੀਨੋ ਮੈਂ ਕਹਿ ਰਹਾ ਹਾਂ ਇਹ ਨਹੀਂ ਰੱਖਤੇ ਅਰੇ ਯਾਰ ਰਾਇਲ ਸ਼ਾਪ ਸੇ ਨਾ ਇਹ ਐਂਟਰੀ ਹੈ ਮੇਨ ਕਸਟਮ ਉਹ ਐਂਟਰੀ ਮੇਨ ਨਹੀਂ ਤਾਂ ਅੱਛਾ ਆਓ ਅਮ ਉਧਰ ਚਲੇ ਗਏ ਹਾਂ ਚਲੋ ਵੀ 6 ਫਲੋਰ ਤੇ ਫੇਰ ਆ ਗਏ ਜਾਣਾ ਦਾ ਸੀਗਾ ਥੋੜਾ ਜਿਹਾ ਕਸੀਨੋ ਭਾਈ ਕਹਿੰਦਾ ਫੇਰ ਖੇਲ ਲਓ ਚਲੋ ਪ੍ਰਦੀਪ ਭਾਈ ਕੀ ਨਾਲ ਲੈਤੇ ਹਾਂ ਥੋੜਾ ਜਿੰਨੇ ਸਾਡੇ ਕੋਲ ਬਚੇ ਆ ਨਾ ਕੋਇਨ ਉਹ ਸਾਰੇ ਖੇਡ ਕੇ ਜਾਵਾਂਗੇ ਯਾਰ ਲਓ ਭਾਈ ਕਸੀਨੋ ਦੇ ਵਿੱਚ $40 ਮਿੱਟੀ ਕਰਾਉਣ ਤੋਂ ਬਾਅਦ ਵਾਪਸ ਆਉਂਦੇ ਹੋਏ ਤੇ ਰਾਹ ਦੇ ਵਿੱਚ ਜਿਹੜਾ ਉਹ ਕਲੱਬ ਬਣਿਆ ਹੋਇਆ ਬਹੁਤ ਬੜਾ ਹੱਥ ਹੈ ਪ੍ਰਦੀਪ ਭਾਈ ਨੇ ਕਿਹਾ ਸੀ ਚਲੋ ਮੈਂ ਕਿਹਾ ਚਲੋ ਕੋਈ ਨਹੀਂ ਛੱਡੋ ਤੇ ਆਪਣਾ ਥੱਲੇ ਚੱਲ ਰਿਹਾ ਸੀਗਾ ਬਾਈ ਗਾਣੇ ਗੁਣੇ ਗਾ ਰਿਹਾ ਸੀ ਬਾਈ ਵਧੀਆ ਮਤਲਬ ਘੈਂਟ ਗਾ ਰਿਹਾ ਸੀਗਾ ਮੈਂ ਕਿਹਾ ਚਲੋ ਖੈਰ ਹੁਣ ਚੱਲਦੇ ਹਾਂ ਸੌਂਦੇ ਹਾਂ ਇਹ ਲੋਕ ਦਰਵਾਜ਼ਾ ਖੋਲ੍ਹ ਕੇ ਸੋ ਰਿਹਾ ਸੀ ਇੱਧਰ ਨਾ ਦਰਵਾਜ਼ਾ ਖੋਲ੍ਹ ਕੇ ਇੱਦਾਂ ਸੁੱਤੇ ਪਏ ਸੋ ਤਾਂ ਕਹਿੰਦੇ ਵੀ ਪੀਓ ਨਹੀਂ ਜਿੰਨੀ ਕੁ ਬਾਈ ਸੈੱਟ ਰਹਿ ਜੇ ਕੰਮ ਖੈਰ ਚਲੋ ਆਪਾਂ ਬਾਈ ਹੁਣ ਸੌਂ ਜਾਈਏ ਅਤੇ ਸਵੇਰੇ ਮਿਲਦੇ ਹਾਂ ਤੁਹਾਨੂੰ ਇਸ ਵੀਡੀਓ ਨੂੰ ਕੰਟੀਨਿਊ ਕਰਾਂਗੇ ਫਿਲਹਾਲ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਸਟੋਪ ਕਿਉਂਕਿ ਰਾਤ ਦੇ ਵੱਜ ਗਏ ਆ ਤਕਰੀਬਨ 12 ਅਤੇ ਹੁਣ ਸੌਂਦੇ ਹਾਂ ਥੋੜ੍ਹਾ ਜਿਹਾ ਚੰਗਾ ਜੀ ਸਤਿ ਸ਼੍ਰੀ ਅਕਾਲ ਮਿਲਦੇ ਹਾਂ ਸਵੇਰੇ ਸੋ ਹਾਂਜੀ ਗੁੱਡ ਮੋਰਨਿੰਗ ਆਲਮੋਸਟ ਲਕਸ਼ਦੀਪ ਪਹੁੰਚ ਗਏ ਹਾਂ ਅਤੇ ਛੇਤੀ ਛੇਤੀ ਆਏ ਉਹਨਾਂ ਨੇ ਅਨਾਊਂਸਮੈਂਟ ਕੀਤੀ ਇਸ ਕਰਕੇ ਆਈ ਜਾਂਦੇ ਹਾਂ ਨਾ ਕਿ ਆਈ ਜਾ ਰਿਹਾ ਸੋ ਬ੍ਰੇਕਫਾਸਟ ਕਰਕੇ ਆਈ ਜਾਂਦੇ ਹਾਂ ਦੇਖਦੇ ਹਾਂ ਕਿਉਂਕਿ ਮੇਰੇ ਸਾਹ ਵਾਲਾ ਵੀ ਹੁਣ ਹਾਲੇ ਟਾਈਮ ਲਾਉਣਗੇ 6th ਫਲੋਰ ਹੈ ਸਾਡਾ 6ਵੇਂ ਫਲੋਰ ਤੋਂ ਟ੍ਰਾਂਸਫਰ ਹੋਊਗਾ ਇੱਥੇ ਕੋਈ ਪੋਰਟ ਨਹੀਂ ਹੈਗਾ ਮੇਰੇ ਸਾਹ ਨਾਲ ਜਿਹੜੀਆਂ ਛੋਟੀਆਂ ਛੋਟੀਆਂ ਬੋਰਡਸ ਵਗੈਰਾ ਜਾਂ ਕੋਈ ਵੀ ਮਤਲਬ ਲੈ ਕੇ ਜਾਏਂਗੇ ਨਾ ਹਾਂ ਸੋ ਉਹਦੇ ਨਾਲ ਲੈ ਕੇ ਜਾਣਗੇ ਦਰਸ਼ਕ ਜਾ ਸਕਦੇ ਉਧਰ ਜਾ ਕੇ ਲਓ ਬਈ ਲਕਸ਼ਦੀਪ ਪਹੁੰਚ ਗਏ ਆ ਤੇ ਉਧਰ ਮੋਦੀ ਜੀ ਫਿਰ ਜਾ ਰਹੇ ਨੇ ਇਧਰ ਦੇਖੋ ਜਾਇਜ਼ਾ ਲੈਂਦੇ ਹੋਏ ਮੋਦੀ ਹੋਣੀ ਮੋਦੀ ਦੇ ਡੁਪਲੀਕੇਟ ਨੇ ਪੂਰੀ ਅੱਤ ਕਰਾਈ ਹੋਈ ਆ ਸਿਰਾ ਲਾਇਆ ਹੋਇਆ ਮੋਦੀ ਨੇ ਤੇ ਉਹ ਸਾਹਮਣੇ ਆ ਗਿਆ ਜੀ ਲਕਸ਼ਦੀਪ ਜਿਹੜਾ ਦਿਖ ਰਿਹਾ ਇੱਥੋਂ ਓਏ ਹੋਏ ਪਿੱਛੇ ਬਹੁਤ ਨਜ਼ਾਰਾ ਆ ਰਿਹਾ ਤੇ ਸਵੇਰੇ ਸਵੇਰੇ ਦਾ ਇਹ ਵਿਊ ਦੇਖ ਕੇ ਨਾ ਯਾਰ ਮਤਲਬ ਦਿਲ ਖੁਸ਼ ਹੋ ਗਿਆ ਪਾਣੀ ਹੀ ਪਾਣੀ ਦੇ ਵਿੱਚ ਲਕਸ਼ਦੀਪ ਆਈਲੈਂਡ ਉੱਥੇ ਟਾਵਰ ਲੱਗਿਆ ਹੋਇਆ ਪਰ ਇੱਥੇ ਮੋਬਾਈਲ ਨੈਟਵਰਕਸ ਨਹੀਂ ਆਉਂਦੇ ਜੇ ਆਉਂਦੇ ਤਾਂ ਸ਼ਾਇਦ BSNL ਦੇ ਆਉਂਦੇ ਉਹ ਵੀ 2G ਏਅਰਟੈਲ ਹਾਲੇ ਨਹੀਂ ਪਹੁੰਚਿਆ ਅੰਡਮਾਨ ਏਅਰਟੈਲ ਹੈਗਾ ਪਰ ਇੱਥੇ ਨਹੀਂ ਪਹੁੰਚਿਆ ਪਾਪੂਲੇਸ਼ਨ ਬਹੁਤ ਘੱਟ ਹੈ ਇੱਥੋਂ ਦੀ ਸਾਰਾ ਪਾਣੀ ਹੀ ਪਾਣੀ ਉਹ ਸਾਹਮਣੇ ਆ ਗਿਆ ਜੀ ਲਕਸ਼ਦੀਪ ਆਈਲੈਂਡ ਇਹ ਆਈਲੈਂਡ ਪਤਾ ਨਹੀਂ ਇਹਦਾ ਕਿਹੜਾ ਸੋ ਉਹ ਦੇਖੋ ਬੋਟਸ ਵਗੈਰਾ ਆ ਰਹੀਆਂ ਸ਼ਾਇਦ ਜਿਹੜੀਆਂ ਕਿ ਸਾਨੂੰ ਲੈ ਕੇ ਜਾਣਗੀਆਂ ਉਹ ਆ ਰਹੀ ਹੈ ਸ਼ਾਇਦ ਇੱਕ ਪਤਾ ਨਹੀਂ ਤੁਹਾਨੂੰ ਕੈਮਰੇ 'ਚ ਦਿਖ ਰਹੀ ਹੈ ਨਹੀਂ ਦਿਖ ਰਹੀ ਉਹ ਸਾਰਾ ਯਾਰ ਵੈਸੇ ਤਾਂ ਠੀਕ ਠਾਕ ਲੰਬਾ ਆਈਲੈਂਡ ਆ ਇਹ ਪਰ ਇਹ ਲੰਬਾ ਹੀ ਆ ਬਹੁਤ ਜ਼ਿਆਦਾ ਉਹ ਨਹੀਂ ਹੋਣਾ ਅਤੇ ਬਸ ਇਹ ਲੰਬਾ ਹੀ ਆ ਉੱਥੋਂ ਤੱਕ ਖਤਮ ਹੋ ਜਾਂਦਾ ਦੇਖੋ ਪੂਰਾ ਉੱਥੇ ਤੱਕ ਆ ਬਸ ਇਸ ਇਹਨਾਂ ਲਕਸ਼ਦੀਪ ਦੇ ਉੱਤੇ ਕੋਈ ਪੋਰਟ ਨਹੀਂ ਹੈਗਾ ਜਿੱਥੇ ਜਿਹੜੀ ਸ਼ਿਪ ਆ ਜਾਂ ਕਰੂਜ਼ ਆ ਜਿਹੜੀ ਇਹ ਲੱਗ ਸਕੇ ਉੱਥੇ ਇਹ ਕਰੂਜ਼ ਉੱਥੇ ਨਹੀਂ ਲੱਗ ਸਕਦੀ ਕੋਈ ਪੋਰਟ ਨਹੀਂ ਹੈਗਾ ਅਤੇ ਮੈਨੂੰ ਲੱਗਦਾ ਵੀ ਜਿਹੜੀਆਂ ਛੋਟੀਆਂ ਜਿਹੜੀਆਂ ਨਾ ਬੋਟਸ ਆ ਉਹ ਆਉਣਗੀਆਂ ਅਤੇ ਉਹੀ ਲੈ ਕੇ ਜਾਣਗੀਆਂ ਇੱਥੋਂ ਅਤੇ ਯਾਰ ਇਹ ਲੰਮਾ ਕਾ ਯਾਰ ਕਾਫੀ ਲੰਬਾ ਹੈ ਨਾ ਇਹ ਮਤਲਬ ਦਿਖਣੇ ਮੇਂ ਇੱਕ ਆਈਲੈਂਡ ਕਾਫੀ ਲੰਬਾ ਹੈ ਇੱਕ ਹੀ ਆਈਲੈਂਡ ਹੈ ਕਟਮਟ ਆਈਲੈਂਡ ਇਹ ਕੌਨ ਸਾ ਆਈਲੈਂਡ ਹੈ ਕਟਮਟ ਕਟਮਟ
और इनकी अच्छा कड़मट कड़मट आइलैंड इस टाइम पहुंच रहे हैं, मतलब पहुंच ही गए हैं। ये घूम रही है ना, देख घूम रही है ना, घूम रही है भाई ये। और नहीं, मैं रुकी हुई है एक्चुअली, पानी का बहाव इस तरफ है जैसे ऐसा लग रहा है। बाकी अरे तो मैं ये कह रहा हूँ कि अपना क्या नाम ले रहे हैं, इनका जो कैपिटल है वो कवरत्ती है। और एयरपोर्ट अगाती में, अगर फ्लाइट से जो जाते तो अगाती है एयरलैंड एयरपोर्ट अगाती जो, हाँ वो दिखा था मैंने उसमें ना। पर ये दिखने में बहुत छोटा लगता है मालदीव से, मालदीव तो छोटे आइलैंड है यार। मालदीव का जिदा मेन आइलैंड है जिससे उन्होंने कैपिटल माले है ना, वो बहुत वड्डा हो, ठीक ठाक वड्डा हो, मतलब इन्ना वड्डा भी नहीं है। एयरपोर्ट वाला जो अगाती है ना, वो तुम एक बार मैप से फोटो कट के देखो, थोड़ा मैप से ही पता लग जाना, मतलब छोटा जहा एयरपोर्ट देख रहा साइड तो बिल्कुल पानी पानी, मतलब बहुत छोटा जहा। ब्रेकफास्ट कर लिए तो फिर उस तो बाद उतरेंगे चाहवांगे। कौन सा आइलैंड है ये? कड़मट आइलैंड। बुद्धि यार हर जगह देख जाता, मतलब वो पिछे भी हूँ भी उत्ते चार पांच बंदे घेर के खड़े हुए थे, मतलब पूरी फीलिंग अंकल की फीलिंग पूरी, मतलब 1% भी फीलिंग जी ना घट नहीं होगी, पूरी मोदी वाली फीलिंग है। अरे इधर से आना है, ऊपर नहीं जाना है क्या? चलते हैं थले, क्योंकि उत्ते हूँ की जाना, हम थोड़ा सीधा थले चल के दिखाने। अभी आ गया एग्जिट टू मास्टर स्टेशन, लो भाई उधर आ गए। सो इतों एग्जिट कदों करवाएंगे, कहाँ से करवाएंगे? अच्छा उसमें लिखा डेक 6 हुआ ना, अच्छा ठीक है। अनाउंसमेंट भी डेक 6 ही किया था, एक सानू कार्ड दिता सीगा उहदे उत्ते लिखा होया सीगा भी 7:15 वजे तुसीं डेक 6 ते पहुंच जाना, ते पर उस तो बाद इन्होंने अनाउंसमेंट भी की डेक 6 दी सी पर नहीं, भाई कहिंदा डेक 2 ते जाना पैणा। 5 ते रिसेप्शन आ, शिप जिहड़ी आ काफ़ी दूर खड़ी हुई आइलैंड तो, क्योंकि उत्थे नहीं जा सकदी। इहनू एटलीस्ट यार किन्नी डूंगी होगी थले, 100 फुट तो होगी तकरीबन, मैनू जित्थों तक लगता कि मैं एक लैनिन शिप जिहड़ी रशिया देखी सी मुरमांस खड़ी हुई सी, उहदे फुट लिखे हुए सी 110 फुट तक पानी दे विच खड़ी हुई सी। फाइनल कॉल है और चलो यार चलो यार, होर गल्लां दीआं गल्लां, मतलब ये लगदी नहीं क्रूज, मतलब देखो ना तुसीं देख सकदे हो, ए मतलब ना बड़े कैंट नज़ारे आ, बिल्कुल भी लगी नहीं ना ये करवम पानी के अंदर है ना, ऐसे लग रहा है किसी 5-स्टार होटल में घूम रहे हैं, मजे आ। चलो इधरों चलो ऊपर और देखो, मतलब हर चीज़ शानदार, हर क्वालिटी ना मतलब मनना पाऊंगा यार, पैसे लेंदे तो ना मतलब इस चीज़ दे, और पैसे भी कोई ज़्यादा नहीं। लो भाई इतों हो रहा है एग्जिट, ਇਹਦਾ 22 ਨੰਬਰ ਲਾਤਾ, ਇੱਕ ਕਾਰਡ ਦੇ ਉੱਤੇ ਨੰਬਰ ਲਾਤਾ, ਤੇ ਉਹਦੇ ਨਾਲ ਅਸੀਂ ਥੱਲੇ ਉਤਰਾਂਗੇ, ਉੱਥੇ ਲਕਸ਼ਦੀਪ ਦੇ ਆਈਲੈਂਡ ਪਹੁੰਚਣ ਤੱਕ ਦੀ ਅਨਾਉਂਸਮੈਂਟ ਕਰ ਰਹੇ ਆ। ਸੋ ਪਲੀਜ਼ ਗਿਵ ਦੋ ਕੀਸ, 99 ਲੋਕ ਟੋਟਲ ਅਲਾਉ ਆ ਇਸ ਬੋਰਡ ਦੇ ਉੱਤੇ, ਪਰ 91 ਤੋਂ ਅਸੀਂ ਵੱਧ ਹੀ ਹੋ ਗਏ, ਅਸੀਂ 93 ਵਾਲੇ ਬੰਦੇ ਆਏ ਆ। ਡੈਕ ਟੂ ਸੋ ਕੌਣ ਆਈ ਹੈ? ਅੱਛਾ ਹਾਂ, ਮਤਲਬ ਕਾਫੀ ਸੈਲੀਬ੍ਰਿਟੀ ਜਿਹੜੇ ਇੱਥੇ ਆਏ ਹੋਏ ਯਾਰ, ਮਤਲਬ ਵੈਬ ਸੀਰੀਜ਼ ਵਾਲੇ ਅਤੇ ਹੋਰ, ਮਤਲਬ ਮੈਂ ਤਾਂ ਜਾਣਦਾ ਵੀ ਨਹੀਂ, ਸੱਚੀ ਦੱਸਾਂ ਮੈਂ ਕਿਸੇ ਨੂੰ ਨਹੀਂ ਜਾਣਦਾ, ਇੱਕ ਮੋਦੀ ਨੂੰ ਛੱਡ ਕੇ ਉਹਨੂੰ ਕੌਣ ਹੀ ਨਹੀਂ ਜਾਣਦਾ, ਤਾਂ ਕਰਕੇ ਮੈਂ ਪਛਾਣ ਲਿਆ, ਬਾਕੀ ਨਹੀਂ ਮੈਂ ਕਿਸੇ ਨੂੰ ਪਛਾਣਿਆ, ਕਿਉਂਕਿ ਮੈਂ ਵੈਬ ਸੀਰੀਜ਼ ਵਗੈਰਾ ਨਹੀਂ ਦੇਖਦਾ ਨਹੀਂ ਆ। ਲਓ ਬਈ ਇਹ ਬਾਈ ਚਾਬੀ ਵਾਲਾ ਸਾਡੇ ਨਾਲ ਹੈ, ਜੋ ਬੱਲੇ ਬੱਲੇ ਸ਼ੋਅ ਵਗੈਰਾ ਹੁੰਦੇ ਨਾ, ਉਸ ਵਿੱਚ ਜੋ ਡਾਂਸ ਪਰਫਾਰਮੈਂਸ ਰਹਿਤੇ ਨਾ ਜੋ ਕਰਤੇ, ਉਹ ਅਸਲ ਮੈਂ ਵਹੀ ਰਹਿਤੇ ਜੋ ਸਿਕਿਉਰਿਟੀਜ਼ ਮੇਂ ਵੀ ਹੁੰਦੇ ਹੈ। ਅੱਛਾ, ਮਤਲਬ ਇੱਕ ਜੋ ਕਰਿਊ ਵਾਲੇ ਹੈ, ਦੋ ਤਿੰਨ ਕੰਮ ਕਰਤੇ ਹੈ। अच्छा, आप और क्या करते हो? मैं रॉक वॉल पे रहता हूँ। हाँ। फिर टिकट सेल ड्यूटीज पे रहता हूँ। अच्छा, फिर अभी ये लाइन असिस्ट करने के लिए। अच्छा, इसके बाद कभी कभी शोज में भी रहता हूँ। अच्छा, सही है सही है। आपका नाम? सुदर्शन। सुदर्शन, बहुत बढ़िया। आ रहा हूँ, नहीं ये आ गई यार, इसको बोलेंगे क्या, क्या है ये शिप है, किश्ती बोलेंगे इसको, क्या बोलेंगे इसको, टेंडर। लो ये टेंडर आ, मैंने तो लगे टेंडर कितने ठेके नूं कहंदे आ। कॉर्डेलिया की बड़ी सी क्रूज, और ये है यहाँ पे टेंडर बोट। इधर आ गई कॉर्डेलिया, बॉय बहुत वड्डी है, बहुत वड्डी है, कैमरे से भी नहीं आ रही, पूरा वाइट कीता है तां भी नहीं आ रही। ओ सॉरी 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 सॉरी, बैठने बैठने की जगह मैंने कहा था ना, हम एक्स्ट्रा है दोनों, ऊपर बैठेंगे। नो नो, ये तो कार्ड की क्रूज है।
Keep moving, please.